समान सारा ही लिया से जी सने टगिया सने अपना जेवर जूवर पैसा टका सारे ही चुक लिया और फिर जिन्हें वापस आ गए जी फिर कोई नहीं छा चुके रोई सुनते आंदा तुर जाना असा इतने आ जाना मुसलमान इस सारे निकल जाना अच्छा असा कितने निकलना जो सिर च पई आखे वाकई निकलना पै गया उन्हें कोई दो ईटा सोने दिया सन सच्चे चुक डाल रखी है एडा जिन्हें सरमादार से वो फिर वफात भा गया तेरी उम्र जो मुंडा वह उठा कल ही उन्हें अरछा फिर तबाह कर छी हिंदू खत्री चूड़े च मारी के मला उन्होंने सूर सार रखे सर अपने चुगाने करने उधर रोजी कमाने जिम्मे बकरियां बालू रख लेने वो आखिरी जुम्मा जिला दिल्ली जा पढ़ते सन साल बाद दिल्ली सा तो 100 मील से अस्सलामु अलैकुम मैं हाँ नज़र ते मेरे नाल हसन बुबक वीरो तुसी देख रहे हो पंजाबी सांझ टीवी असी अज पहुँचे हाँ पिंड जुरियां ज़िला हाफिज़ाबाद साढ़े नाल ने बाबा जी जिन्हां दे तलक है राणा बरादरी नाल ते बाबा जी हुणां दी उम्र है 105 साल जिहड़ा कि चढ़दे पंजाब तो आए ने रियासत पटियाला असी बाबा जी उन्हां नाल गलबात करांगे कि उधर इन्हां दा पिंड किहड़ा सी ज़िला किहड़ा सी रियासत किहड़ी सी ये उधरों किवें आए दुख तकलीफ वेख के इन्होंने राज किहड़े दुख तकलीफ वेखे इन्हों किहड़ियां मुश्किलां आईयां चलो बाबा जी उन्हां नाल गलबात करदे हैं इन्हां दी आप बीती इन्हां कोलों ही सुणदे हैं अस्सलाम वालेकुम बाबा जी वालेकुम सलाम सर थोड़ा ना उच्ची बोलो वालेकुम असलाम बाबा जी सब तो पहले अपना नाँ दसो मनशफी तुहाडे अब्बा जी का की नाँ है जमानदार दादा जी का नाँ की है सैदा बाबा जी जिथे हुण असीं बैठे हाँ एक किहड़ा पिंड है जुरियां इहदे आले दुआले पिंडां दे की नाँ ने कोट हसनगा हो गया जरावां वाला हो गया मई वाला हो गया समीर हो गया डिंगा हो गया बोरियाला हो गया बूहे वाला हो गया ठट्टा गोंदला का हो गया ये दुआले पिंड वछो की समराह वछो की समराह सारे बिच आ गए तो बाबा जी जिला किहड़ा तुहाडा आप संभाल अच्छा बाबा जी ये दसो भी चढ़ते पंजाब तो आए हो तुसी 47 वेले जी उधर अपना पिंड केड़ा सी रियासत केड़ी सी केड़ा इलाका सी अपना पिंड कौली रियासत पटियाला लागे वड्डा शहर केड़ा लगदा सी शहर पटियाला ही सी वड्डा ते जेड़ा तुहाडा पिंड कौली सी जी ओदे लागे लागे जेड़े पिंड सन नाँ याद ने है नहीं कोई 5-4 पिंड दसो सानू वी रांझे पिंड ने सिखा दे पिंड ने एक आलमपुर से एक शंकरपुर से एक नहेड़ियाँ से एक त्रेड़ी से एक जागो आने नंदियाला से एक सिखा पिंड सन कोई दुआले अजरौर से कस्बा से अजरौर भी चंगा शहर से दुआले पिंड सन बाबा जी ये दसो कि उधर अपनी पैली किन्नी के सी पैली साड़ी खूह की वाही सी बरानी इलाका से खूह वगदे सन एक खूह ते सी साड़ी 20 बीघे एक ते सी 25 बीघे 45 बीघे साड़ी सी पिंडो केड़े बन्ने सी तुहाडी पैली पिंडो साड़ी लेंदे बन्ने सी लेंदे बन्ने फसलां की लाउंदे हुंदे सी बाबा जी उधर फसल उत्थे मर्च आम मर्च ते कमा ते कपा मुंजी नहीं सी होंदी को खान पीन दे भी विच दरख्त लाए सी अपनी पैलियां च हाँ कोई किनुआ दे कोई माल्टियां दे कोई मरूदां दे इस तरह कोई अपना खान पीन दा करदे सब्जी सुजी लांदे ते जिहड़ा तुहाडा पिंड सी ओह किड्डा क वड्डा सी ते पिंड दे विच किहड़ी किहड़ी बरादरी रहिंदी सी पिंड दे विच जिहड़ा सी हिंदू खत्री चूड़े च मारी क मला उहनां दा सी
ਅਤੇ ਬਾਕੀ ਸਾਡੇ ਰਾਜਪੂਤਾਂ ਦੀਆਂ ਚਾਰ ਗਲੀਆਂ ਉੱਥੇ ਪਟਵਾਰਖਾਨੇ ਵਿੱਚ ਸੀ, ਸਟੇਸ਼ਨ ਕੋਹਲੀ ਦੇ ਵੱਜਦਾ ਸੀ, ਸਟੇਸ਼ਨ ਵਿੱਚ ਸੀ, ਯਾਨੀ ਸਾਡੀ ਜ਼ਮੀਨ ਦੇ ਵਿੱਚ ਸੀ ਸਟੇਸ਼ਨ। ਅੱਛਾ, ਜਿਹੜਾ ਕੋਹਲੀ ਦਾ ਸਟੇਸ਼ਨ ਸੀ ਉਹ ਤੁਹਾਡੀ ਪੈਲੀ ਦੇ ਵਿੱਚ ਆਲੇ ਦੁਆਲੇ ਤੁਹਾਡੀ ਪੈਲੀ ਸੀ? ਨਾ, ਆਲੇ ਦੁਆਲੇ ਯਾਨੀ ਥੋੜ੍ਹਾ ਹੈ ਫਰਕ ਨਾਲ ਸੀ ਜੀ, ਦੂਜੇ ਘਰਾਂ ਦੀ ਲੱਗਦੀ ਸੀ, ਸਾਡੇ ਨਾਲ ਲਾਈਨ ਗੱਡੀ ਦੀ ਲੰਘਦੀ ਸੀ, ਫਾਟਕ ਸੀ ਬਣਿਆ, ਫਾਟਕ ਸਾਡੀ ਪੈਲੀ 'ਚ। ਅੱਛਾ ਅੱਛਾ, ਅੱਗੇ ਸਟੇਸ਼ਨ ਆ ਜਾਂਦਾ ਸੀ ਨਾ ਜੀ ਜੀ, ਸਿੰਗਲ ਸਿੰਗਲ ਪੱਖਾ ਪੁੱਖਾ ਸਾਨੂੰ ਸਾਹਮਣਾ ਸੀ। ਅਤੇ ਬਾਬਾ ਜੀ, ਜਿਹੜੇ ਤੁਹਾਡੇ ਬਜ਼ੁਰਗ ਸਨ ਜੀ, ਤੁਹਾਡੇ ਵੱਡ ਵਡੇਰੇ, ਉਹ ਕੰਮ ਕਾਰ ਉੱਧਰ ਕੀ ਕਰਦੇ ਸੀ? ਖੇਤੀ ਦਾ ਜੀ। ਤੁਸੀਂ ਹਲ ਹੀ ਸੀ ਉੱਧਰ? ਹਾਂਜੀ, ਹਲ ਵਾਹਿਆ ਉੱਧਰ। ਹਾਂਜੀ। ਅਤੇ ਜਿਹੜੇ ਸਿੱਖ ਚੂੜੇ ਚਮਾਰ ਸੀ, ਉਹ ਕੰਮ ਕਾਰ ਕੀ ਕਰਦੇ ਸੀ ਪਿੰਡ ਦੇ ਵਿੱਚ? ਚੂੜੇ ਚਮਾਰ ਤਾਂ ਇਸੇ ਤਰ੍ਹਾਂ ਜਿਵੇਂ ਸੇਪਾਂ ਬਣੀਆਂ ਨੇ ਇੱਥੇ ਕਮੀਆਂ ਦੀਆਂ, ਛੱਜ ਗਣ ਦੇਣੇ, ਤਰੰਗਲੀ ਬਣਾ ਦੇਣੀ, ਘੁੰਮਗਾਰਾਂ ਕੱਢ ਦੇਣੀਆਂ, ਉਹਨਾਂ ਦਾਣਾ ਆਪਣਾ ਹਾੜੀ ਸੋਹਣੀ ਲੈ ਲੈਣਾ, ਫਿਰ ਉਹਨਾਂ ਆਪਣਾ ਸੂਣ ਸਾਰ ਰੱਖੇ ਸਨ, ਆਪਣੇ ਚੁਗਾਣੇ ਕਰਨੇ, ਉਹਨਾਂ ਦੇ ਰੋਜ਼ੀ ਕਮਾਉਣੀ, ਜਿਵੇਂ ਅਸੀਂ ਬੱਕਰੀਆਂ ਭਾਵ ਰੱਖ ਲੈਂਦੇ ਹਾਂ, ਖੱਤਰੀ ਜਿਹੜੇ ਸਾਨੂੰ ਦੁਕਾਨਾਂ ਪਾਈਆਂ ਸਨ ਉਹਨਾਂ, ਉਹਨਾਂ ਦੇ ਮੁੜ ਕਈਆਂ ਦੇ ਗਹਿਣੇ, ਕਈਆਂ ਦੇ ਰਹਿਣ ਜ਼ਮੀਨਾਂ ਰੱਖੀਆਂ ਸਨ, ਮੁਸਲਮਾਨਾਂ ਜਿਹੜੇ ਕਮਜ਼ੋਰ ਸਨ ਉਹਨਾਂ ਤੋਂ ਲੈ ਕੇ ਆਪਣਾ ਉਹ ਕੰਮ ਸਾਰਦੇ ਸਨ, ਹੁਣ ਇੱਥੇ ਰਹਿਣ ਵੀ ਆ ਗਏ, ਗਹਿਣੇ ਵੀ ਆ ਗਏ। ਬਾਬਾ ਜੀ, ਲੰਬੜਦਾਰ ਕਿਹੜਾ ਪਿੰਡ ਦਾ ਸੀ? ਲੰਬੜਦਾਰ ਉਸ ਪਿੰਡ ਦੇ ਸਨ। ਉਹ ਕਿਹਨਾਂ 'ਚੋਂ ਸੀ? ਇੱਕ ਲੰਬੜਦਾਰ ਸਾਡੇ ਬਲਦਰੀ 'ਚੋਂ ਸੀ। ਉਹਦਾ ਨਾਂ ਕੀ ਸੀ ਲੰਬੜਦਾਰ ਦਾ? ਉਹਦਾ ਨਾਂ ਸੀ ਮੁਹੰਮਦ ਬੂਟਾ। ਅੱਛਾ। ਇੱਕ ਮਸੀਤਾ ਸੀ। ਅਤੇ ਤੁਹਾਡੇ ਪਿੰਡ ਦਾ ਜਿਹੜਾ ਰਕਬਾ ਸੀ ਬਾਬਾ ਜੀ, ਸਾਰਾ ਵਗਦਾ ਸੀ ਜੀ? ਜਿਹੜਾ ਪਿੰਡ ਦਾ ਰਕਬਾ ਸੀ, ਆਹੋ, ਜ਼ਮੀਨ ਸਾਰੀ ਵਗਦੀ ਸੀ? ਹਾਂ, ਸਾਰੀ ਵਗਦੀ ਸੀ, ਵਿੱਚੋਂ ਜ਼ਮੀਨ ਸੀ, ਖੂਹ ਦਾ ਪਾਣੀ ਚੜ੍ਹਦਾ, ਬਰਾਂਚ ਗਿਣੀ ਜਾਂਦੀ ਸੀ ਜੀ, ਬਾਕੀ ਸਾਰੀ ਝਾਈ ਸੀ, ਪਾਣੀ ਲੱਗਦਾ। ਅਤੇ ਬਾਬਾ ਜੀ, ਤੁਸੀਂ ਭਰ ਜਵਾਨ ਸੀ ਜੀ, ਉੱਧਰ ਤੁਸੀਂ ਕਿਹੜੇ ਕਿਹੜੇ ਇਲਾਕੇ ਫਿਰਦੇ ਰਹੇ ਜੇ ਕੋਈ ਸ਼ਹਿਰ? ਅਸਲ ਵਲਦ ਸਾਡਾ ਜਾਂਦਾ ਸੀ ਜੀ, ਉਹ ਆਖਰੀ ਜੁੰਮਾ ਜਿਹੜਾ ਦਿੱਲੀ ਜਾ ਪੜ੍ਹਦੇ ਸਨ, ਸਾਲ ਬਾਅਦ ਦਿੱਲੀ 700 ਮੀਲ ਸੀ, ਅਤੇ ਅਸੀਂ ਤਾਂ ਖੇਤੀ 'ਚ ਮਸਰੂਫ ਰਹੇ ਹਾਂ, ਸਵੇਰ ਤੋਂ ਜਾਣਾ, ਸ਼ਾਮ ਨੂੰ ਘਰ ਆ ਜਾਣਾ। ਖੇਤੀ ਕੀਤੀ? ਖੇਤੀ ਕੀਤੀ, ਕੋਈ ਮੇਲਾ ਮਸਦੀ ਹਿੰਦੂਆਂ ਦਾ ਆਉਣਾ, ਉਸ ਮੇਲਾ ਮੁਲਾ ਵੇਖ ਆਉਣਾ ਪਿੰਡਾਂ ਦੇ ਵਿੱਚ। ਅਤੇ ਬਾਬਾ ਜੀ, ਜਿਹੜੇ ਸਾਡੇ ਉੱਥੇ ਮੁਸਲਮਾਨਾਂ ਦੇ ਘਰ ਸਨ ਜੀ ਜੀ, ਇਹਨਾਂ ਦਾ ਪਿੰਡ ਦੇ ਵਿੱਚ ਰਹਿਣ ਸਹਿਣ ਕਿੱਦਾਂ ਦਾ ਸੀ? ਠੀਕ ਠਾਕ ਸੀ ਰਹਿਣ ਸਹਿਣ। ਆਸੇ ਪਾਸੇ ਕਦੀ ਲੜਾਈਆਂ ਸੁਣੀਆਂ ਸੀ ਸਿੱਖਾਂ ਮੁਸਲਮਾਨਾਂ ਦੀਆਂ ਹਿੰਦੂਆਂ ਦੀਆਂ? ਬਸ ਕੋਈ ਅਚਾਨਕ ਕੋਈ ਗੜਬੜ ਹੋ ਜਾਂਦੀ, ਕੋਈ ਮੇਲੇ ਛੇਲੇ 'ਤੇ ਗਏ, ਕੋਈ ਗੜਬੜ ਹੋ ਗਏ, ਵੈਸੇ ਕੋਈ ਨਹੀਂ ਸੁਣਦੇ, ਪਿਆਰ ਨਾਲ ਰਹਿੰਦੇ ਸੀ। ਅਤੇ ਜਿਹੜੇ ਪਿੰਡ ਦੇ ਵਿੱਚ ਹਿੰਦੂ ਚਮਾਰ ਸਨ ਜੀ ਜੀ, ਉਹ ਤੁਹਾਡੇ ਨਾਲ ਕਿਵੇਂ ਰਹਿੰਦੇ ਸਨ? ਠੀਕ ਸਨ, ਕੋਈ ਮੁਕਾਬਲ ਨਹੀਂ ਸੀ, ਕੋਈ ਕੁਛ ਨਹੀਂ। ਉਹਨਾਂ ਦੇ ਬੱਚੇ ਫਿਰ ਤੁਹਾਡੇ ਨਾਲ ਖੇਡਦੇ ਵੀ ਰਹੇ? ਹਾਂ। ਕਿਸੇ ਦੇ ਨਾਂ ਯਾਦ ਆ ਯਾਰਾਂ ਦੋਸਤਾਂ ਦੇ? ਖੱਤਰੀਆਂ ਦੇ ਬੱਚੇ ਸਨ, ਅਸੀਂ ਵੀ ਬਚਪਨ ਸਨ ਸਾਡੇ ਖੇਡਦੇ ਸਨ, ਜਿਹੜੇ ਮੁੰਡਾ ਡਾਰ ਹੋ ਗਿਆ, ਮੁੰਡੇ ਖੇਤੀ ਜਾ ਪਾਏ, ਖੇਡਣਾ ਮੁੱਕ ਗਿਆ, ਲੁਕਮ ਜਾਈਆਂ ਖੇਡਣੀਆਂ ਗਲੀਆਂ, ਰਾਤ ਦੇ 12-12 ਵਿੱਚ ਲੁਕਣਾ, ਇੱਕ ਦੂਜੇ ਫੜਨਾ ਫੜਾਉਣਾ, ਉਹ ਤਾਂ ਬਚਪਨ ਦੀ ਖੇਡਾਂ ਸਨ ਜੀ। ਅਤੇ ਜਿਹੜੇ ਤੁਹਾਡੇ ਯਾਰ ਦੋਸਤ ਜਿਹੜੇ ਤੁਹਾਡੇ ਨਾਲ ਖੇਡਦੇ ਹੁੰਦੇ ਸੀ, ਕਿਸੇ ਦੇ ਨਾਂ ਯਾਦ? ਖੱਤਰੀਆਂ ਦੇ ਬੱਚਿਆਂ ਦੇ, ਚਮਾਰਾਂ ਦੇ ਬੱਚਿਆਂ ਦੇ? ਹਾਂ ਹਾਂ, ਦੱਸੋ। ਇੱਕ ਦੇ ਨਾਂ ਸੰਤ ਰਾਮ ਸੀ, ਇੱਕ ਦੇ ਨਾਂ ਸੀ ਅਬਾਸ ਰਾਮ, ਰਾਮਾਂ ਦੇ ਨਾਂ ਸਨ ਉਹਨਾਂ ਦੇ, ਦੋ ਤਿੰਨ ਬੱਚਿਆਂ ਦੇ ਨਾਂ। ਅਤੇ ਜਿਹੜੇ ਉਹਨਾਂ ਦੇ ਵੱਡ ਵਡੇਰੇ ਸੀ, ਉਹਨਾਂ ਦੇ ਵੀ ਕਿਸੇ ਦੇ ਨਾਂ ਯਾਦ ਨੇ? ਉਹਨਾਂ ਦਾ ਇੱਕ ਦੇ ਨਾਂ ਲਛਮਣ ਸੀ, ਇੱਕ ਦੇ ਨਾਂ ਕੱਛੂ ਸੀ, ਕੱਛੂ ਉਹ ਛੁਪਮਦਰਾ ਸੀ, ਬੰਦੇ ਨਾਂ ਰੱਖਦੇ ਕੱਛੂ, ਕੱਛੂ ਰੱਖ ਦਿੱਤਾ, ਕੱਛੂ ਰੱਖ ਦਿੱਤਾ। ਅੱਛਾ। ਇੱਕ ਕੇਵਲ ਸੀ, ਕੇਵਲ ਕੇਵਲ ਖੱਤਰੀ ਸੀ। ਅੱਛਾ। ਉਹਦੇ ਕੋਲ 2 ਇੱਟਾਂ ਸੋਨੇ ਦੀਆਂ ਸਨ, ਸੱਚੇ ਚੋਂ ਕਢਾ ਕੇ ਰੱਖੀਆਂ, ਏਡਾ ਜਿਹਨੇ ਸਰਮਾਇਆਦਾਰ ਸੀ ਉਹ, ਫਿਰ ਵਫਾਤ ਭਾ ਗਿਆ, ਤੇਰੀ ਉਮਰ 'ਚ ਇੱਕ ਮੁੰਡਾ ਉਹਦਾ ਉੱਠਿਆ ਇਕੱਲੇ ਹੀ, ਉਹਨੇ ਹਰਸ਼ਿਆ ਫਿਰ ਤਬਾਹ ਕਰ ਛੱਡੀ, ਜੇ ਪਹਿਲੇ 5-7 ਸਾਲ ਅਗਰ ਲੈਂਦਾ ਰਿਹਾ, ਪਿਓ ਦੇ ਖਿਲਾਰੇ ਸਨ ਜੀ, ਕਿੰਨੇ ਮੈਂ ਤੇਰੇ ਵੱਲ ਪੈਸੇ ਜੀ, 100 ਰੁਪਈਆ ਦੇ, 20 ਰੁਪਈਏ, ਕਿੰਨੇ ਤੇਰੇ ਫਲਾਣੇ ਆ ਬਾਈ, ਤੇਰੇ ਵੱਲ ਕਿੰਨੇ ਜੀ, ਮੇਰੇ ਵੱਲ 200 ਰੁਪਈਆ ਦੇ, 100 ਰੁਪਈਆ, 5-7 ਸਾਲ ਤਾਂ ਉਹਨੇ ਕੱਢੇ, ਫਿਰ ਜਨਾਬ ਉਹਨਾਂ ਇੱਟਾਂ ਸ਼ੁਰੂ ਕਰ ਦਿੱਤੀਆਂ ਵੇਚਣੀਆਂ, ਇੱਟਾਂ ਵੀ ਲੱਗ ਗਈਆਂ, ਅਖੀਰ ਮਕਾਨ ਵੇਚ ਕੇ ਫਿਰ ਪਤਾ ਨਹੀਂ ਲੱਗਿਆ ਕਿਹੜੇ ਮੁਲਕ ਨਿਕਲਿਆ ਕਿਹੜੇ ਨਹੀਂ ਨਿਕਲਿਆ, ਤਬਾਹੀ ਕਰ ਗਿਆ ਅਸਿਆ। ਇਹ ਸਾਡੇ ਅੱਖਾਂ ਵਿੱਚ ਉੱਧਰ ਬਾਬਾ ਜੀ ਮੇਲੇ ਠੇਲੇ ਵੇਖਦੇ ਹੋਣੇ ਫਿਰ ਤੁਸੀਂ? ਹਾਂ, ਮੇਲੇ ਬਥੇਰੇ ਹੁੰਦੇ ਹਨ। ਕਿਹੜਾ ਜ਼ਿਆਦਾ ਮਸ਼ਹੂਰ ਹੁੰਦਾ ਸੀ ਉੱਧਰ ਮੇਲਾ? 9ਵੀਂ ਦਾ ਮੇਲਾ ਹੁੰਦਾ ਸੀ, 9ਵੀਂ ਦਾ ਸਿੱਖਾਂ ਦੇ ਪਿੰਡ, ਹੁਣ ਛਿੰਝਾਂ ਛੁੰਝਾਂ ਘੋਲ ਛੋਲ ਕਬੱਡੀਆਂ ਕਬੱਡੀਆਂ 12 ਮਹੀਨੇ ਪੈਂਦੀਆਂ ਰਹਿੰਦੀਆਂ ਸਨ। ਬਾਬਾ ਜੀ, ਜਿਹੜਾ ਪਿੰਡ ਸੀ ਉਹਦੇ ਵਿੱਚ ਪੱਕੇ ਕੇ ਘਰ ਕਿੰਨੇ ਸਨ ਕਿ ਕੱਚੇ ਕਿੰਨੇ ਸਨ? ਸਾਰੇ ਹੀ ਕੱਚੇ ਸਨ, ਹਿੰਦੂਆਂ ਤੋਂ ਸਵਾ
हिंदुओं के पक्के सन वो किड़े किड़े घर के पक्के दुकाना जिन्हें भी घर ही सन पाँच सत्त जेडे भी सन दुकाने भी पक्के मकान भी पक्के तो उधर स्कूले भी पढ़े जा नहीं स्कूले नहीं पढ़े तो पिंड मस्जिदा किनिया से गुरुद्वारे किन्ने से गुरुद्वारे दो सन मस्जिदा छे सन मुसलमान बद ही ज़्यादा थे ना तो जो को दिन दहार हों एक दूसरे आते जाते हाँ हाँ किसी हिंदू नाल खत्री नाल को लैन देन भी आया विवाह शादिया च लैन देन इन्हें सी तंद सह के तेरे नाल प्यार है कोई शादी आ गई है तू आ के इमदाद की है आरजी तौर हजारा कुछ तू पैसे लेने जो कुछ दाने लेने जो कुछ मिठा लेना घ्यो लेना वो दे सकते हैं उन्हें फिर वापस देना यानी इन्ना भी प्यार कि मतलब लैन देन भरा बनती वाहवा से वाहवा से वक्त अच्छा गुजरिया अच्छा गुजरिया ठीक होया तो बाबा जी पिंड दे विच जिहड़े खूह सन खूहियां जिन्हां नूं कहिंदे सी लोक पानी पींदे सन उह किन्नियां आ गए सी उह कोई चार ही सन साडे साडे अपनी बिरादरियां दीआं चार खूहियां चारे गलियां चारे महल्लियां चार खूहियां एक ही खूह मसीत दे नाम बणी सी मस्जिद वास्ते लोक उस पानी इस्तेमाल करदे हुण आपां गल करदे आं जदों वंड होई है उस टाइम फिर की रोले सुनते होंगे सी अपने बजुर्गों को रोले ही सुनते एक टाइम टुर जाना है अस इतने आ जाना मुसलमान इस सारे निकल जाना अच्छा अस कितने निकलना जो सिर च पई आखे वाकई निकलना पै गया फिर उतो की किया की करना भाई इज्जत की टुरते मरते मरी गया कोई जूंदा रहा कोई भुखा कोई धस्सा कोई डिगा कोई पै रहा बुढ़े बठेरे डिगन सारा बाल बच्चा नाल कट्ठे जी निकले साडे नाल जिहड़ी होई है ना जी सानू मरवाया सजना सिखा अच्छा असी अमन दा जे कोई हल हला नहीं सी हर शहर लै के ढगियां दे हां पलाने बना लै हलाल है तरंगड़ पाने समान लद्दना नहीं लै के निकलां दे इत्थों तक असां कीता ढगे ही सन साडे कोल ओह जिहड़े साडे कोलों वगदा सी इक नाला बारह महीने ही वो नाले का फट सी चेहरा सी सारे पांच छे करू तो डूगा सी हाथी डुबो पानी का जोर बड़ा सी दुआले रुख बड़े सन असी जनाब उस किनारे से आके बह गए हैं सवेरे सवेरे ब्याज पार लंघ जाने इधर पिंड छड़ दिता जेडे फिर सिख सन ना साडे पिंड जेडे बंदियां दे मिंबरां दे सलाम दुआ वाले वो फिर आ गए उन्हें आख्या तुहानू कोई नहीं पुछदा कि चले हो तुसीं को तरीक रखी भी उन्हें जो पिंड टिकाओ तो मुंडे पवाने उस दिन तो इन्हों पिंड वढ़ना है वढ़ना रात एक ही लंघी है तो साढ़े ओटेशन से खड़ा ही डब्बा बरूद का अमन दे वक्त का मिंट्री से हिंदू पहरेदार वो मनो सिख पाया सानू असा उन्हें सा छे को मार छे ओटेशन तो टप्पे जड़े उन्हें जो मिंट्री के पहरेदार उन्होंने आखिर साढ़े मुसलमान हिंदुओं तो लै गए उन्हें फोन जहाँ किया पटियाले भी साढ़े तो हमला हो गया उत्थे मगर तो फौज चढ़ गई अस मनो जो चारे राह पेंदे पिंड टोए पट के पानी ने भरे सन गड्डिया ना लगन उमड़ समान अगे बदे सन साढ़े को राइयों का पिंड सी जिमें इतों जरावा वाला असी रात फिर उत्थे जाके रहे गड्डियों की आवाज सन सर रात ही आँदी रही पिंड चो समान ढोंदे रहे अगले बदे पै सन समान चू बन की लोड़ ही कौन सी उत्थे मुड़ात रहे राइया आखन गए तुम चलो उस अगर लै लुचे मुल्तानी डरते आ गए कौन तुम पुछता है जी जी मकई का तो मरचा का फसल से उस अस आगे सरना इंज ही हो सियाने बनो टुरो नहीं टुरे पूरा तेरे मीर बहादुर के दिया सारे मन राज कट्ठे हो गए ना गड्ढे लद लै समाना ने आहो ने राज लद अंग्रेज सियास कट्ठे हो गए सारे मुड़ो जनाब बीहपुर वेख गोलियां चलिया पक्या इन्हें गड्ढे समान हर शायद छड़े हो सके जो हाथ पैंता कोई लुट लुन चलो वो मुड़ा सारी ही जाते रहे होने राइया के पिंड सत्ते पिंड कट्ठे हो गए एक पिंड मगरों कंपन सूँ पता लगा ना जो कंपन से आ गए हैं सत्ते दिन के बारह बजे भुने रहे उन्होंने एक बीबी आई है बच के खूह की माल से रही है घट पार कोई हिंदू रहमदार से आ के कंपन छड़ गया तो जहाँ लंजी तुंगी बैठे ने वो रइया के घर त्रै चार ये बच के आए हैं बाकी सारे दबाव सत्त के सत्त पिंड सत्ते कट्ठे जो हो एक पिंड
जी ਬਰੂਦ ਸੱਚਾ ਜੀ ਆੜਾ ਮਾਰਸਾ ਜੀ ਜਦੋਂ ਪਾਪਾ ਜੀ ਫਿਰ ਪਿੰਡੋਂ ਨਿਕਲੇ ਕਿਹੜਾ ਕਿਹੜਾ ਸਮਾਨ ਲਿਆ ਸੀ ਨਾਲ ਸਮਾਨ ਸਾਰਾ ਹੀ ਲਿਆ ਸੀ ਅਸਾਂ ਜੀ ਸਣੇ ਟੱਗਿਆਂ ਸਣੇ ਆਪਣਾ ਜ਼ੇਵਰ ਜੂਵਰ ਪੈਸਾ ਟਕਾ ਸਾਰੇ ਚੁੱਕ ਲਿਆ ਸੀ ਉਹ ਫਿਰ ਜਿਹੜੇ ਵਾਪਸ ਆ ਗਏ ਜੀ ਫਿਰ ਕੋਈ ਨਹੀਂ ਸਾ ਚੁੱਕੇ ਗਏ ਫਿਰ ਤਾਂ ਇੰਜ ਹੁਣ ਬੈਠੇ ਜਾਨ ਬਚਾਈ ਬਸ ਅਤੇ ਬਾਬੇ ਫਿਰ ਜਦੋਂ ਨਿਕਲੇ ਜੀ ਫਿਰ ਅਗਲਾ ਸਫ਼ਰ ਦੱਸੋ ਅਗਲਾ ਸਫ਼ਰ ਤਾਂ ਦੱਸਿਆ ਰਾਂਝੇ ਪਿੰਡ ਰਾਤ ਰਹੇ ਅਸੀਂ ਉੱਥੇ ਕਿਸੇ ਦਾਣੇ ਬਣਾ ਕੇ ਦਿੱਤੇ ਰਾਤ ਔਖੀ ਸੌਖੀ ਭੁੱਖੀ ਸੁੱਖੀ ਕੱਢੀ ਔਖੀ ਸੌਖੀ ਰਾਤ ਕੱਢੀ ਉੱਥੋਂ ਫਿਰ ਜਨਾਬ ਅਸੀਂ ਉੱਥੇ ਰਾਤ ਕੱਢੀ ਦਿਨੇ ਟੁੱਟਦੇ ਰਹੇ ਇੱਧਰੋਂ ਸਿੱਖ ਹਿੰਦੂ ਪੈਦੇ ਅੰਝ ਹੋ ਗਏ ਉੱਧਰੋਂ ਪੈਦੇ ਅੰਝ ਹੋ ਗਏ ਬਾਰਿਸ਼ ਤਰੀ ਮਤਰੀ ਮਤਰੀ ਬਾਰਿਸ਼ ਨਹੀਂ ਖੜੀ ਇੱਕ ਦਿਨ ਸਾਨੂੰ ਬਾਰਿਸ਼ ਨੂੰ ਬਚਾ ਛੱਡਿਆ ਮੌਸਮ ਕੀ ਕਿਹੜਾ ਸੀ ਮੌਸਮ ਭਾਦਰੋਂ ਹੀ ਵੀ ਇਹੋ ਹੀ ਮੌਸਮ ਸੀ ਇਹੋ ਮੌਸਮ ਇਹੋ ਹੀ ਮਹੀਨਾ ਸੀ ਇਹੋ ਮਹੀਨਾ ਸੀ ਸਾਉਣ ਭਾਦਰੋਂ ਦੇ ਉਹ ਜਨਾਬ ਹੌਲੀ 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 ਸੀ ਜਨਾਬ ਉਹ ਅੰਬਾਲੇ ਆ ਗਏ ਬਾਰਡਰ 'ਤੇ ਉੱਥੇ ਉਹਨਾਂ ਫਿਰ ਨਹੀਂ ਮੁੰਦਰੀ ਆਉਣ ਦਿੱਤੀ ਨਹੀਂ ਚਾਕੂ ਆਉਣ ਦਿੱਤਾ ਨਹੀਂ ਕੁਛ ਸੋਨਾ ਹੀ ਦੇ ਕੇ ਮਾੜਾ ਮੋਟਾ ਕੋਈ ਸੀ ਵਾਲੀਆਂ ਸ਼ਾਹੀਆਂ ਬੀਬੀਆਂ ਕੋਈ ਨਹੀਂ ਆਉਣ ਦਿੱਤੀ ਉਹਨੇ ਬਾਰਡਰ ਵਾਲਿਆਂ ਸੌ ਨਾ ਸੌ ਦਾ ਸਵਾ ਚਾਂਦੀ ਦੇ ਰੁਪਈਏ ਹੁੰਦੇ ਸਨ ਖਾਲਸ ਉਹਨਾਂ ਸੌ ਦਾ ਸਵਾ ਸੌ ਦਿੱਤਾ ਫਰਕ ਕੀਤਾ ਕੋਈ ਸ਼ਹਿ ਨਹੀਂ ਅਗਾਂਹ ਜਾਣ ਦਿੱਤੀ ਉਹਨਾਂ ਜਿਹੜੇ ਰਹੇ ਸੀ ਮਾਲ ਧੂਆ ਸਾਰਾ ਉਹਨੂੰ ਵਾਪਸ ਕੀਤਾ ਅੱਗੋਂ ਫਿਰ ਕੰਬ ਲੱਗ ਗਿਆ ਕੰਬ ਨਾ ਲੱਗਾ ਅੰਬਾਲੇ ਸ਼ਹਿਰ ਨੂੰ ਆਰਡਰ ਹੋ ਗਿਆ ਵੀ ਜਿੰਨੇ ਆਏ ਮੁਸਲਮਾਨਾਂ ਘਰਾਂ 'ਚ ਵੜ ਜਾਓ ਉੱਥੇ ਵੀ ਬਿਮਾਰੀ ਸ਼ੁਰੂ ਹੋ ਗਈ ਮੁਲਕ ਲੱਗ ਪਿਆ ਹੁਣ ਇੱਕ ਹੀ ਘਰ 100-100 ਘਰ ਜਮ੍ਹਾਂ ਹੋ ਗਿਆ ਅਖੀਰ ਉਹਨਾਂ ਨੇ ਸੋਚਿਆ ਵੀ ਕੋਈ ਨਹੀਂ ਬਣਦਾ ਫਿਰ ਇਹਨਾਂ ਕੰਪ ਲਾਇਆ ਬਾਹਰ ਕੁਮਰੂਦਾਂ 6-7 ਕਿੱਲੇ ਸਨ ਉੱਥੇ ਖੜ੍ਹੇ ਲੋਕਾਂ ਵੱਢ ਵੱਢ ਕੇ ਹੌਲੀ ਹੌਲੀ ਮਾਲੀ ਸ਼ਹਿਰ ਜਾ ਵੇਚਣਾ ਰੋਟੀ ਖਵਾ ਭੁੱਖੇ ਮਰਦੇ ਸਨ ਭਾਵੇਂ ਸਾਰੇ ਉੱਥੇ ਜਨਾਬ ਰਹਿ 3 ਮਹੀਨੇ 3 ਮਹੀਨੇ ਰਹਿ ਜੇ 3 ਮਹੀਨੇ ਬਾਅਦ ਫਿਰ ਆਰਡਰ ਹੋ ਗਿਆ ਉਹਨਾਂ ਨੂੰ ਪਾਕਿਸਤਾਨ ਦਾ ਕੋਈ ਮੁਲਤਾਨ ਗੱਡੀ ਲੱਗ ਗਈ ਕੋਈ ਸਿੰਧ ਆ ਕੇ ਲੱਗ ਗਈ ਕੋਈ ਵਜ਼ੀਰਾਬਾਦ ਆ ਕੇ ਲੱਗ ਗਈ ਕੋਈ ਇੱਥੇ ਕਾਲੇ ਕੀ ਆ ਲੱਗੀ ਸਾੜੀ ਕਾਲੇ ਕੀ ਆ ਲੱਗੀ ਇੱਥੋਂ ਆਰਡਰ ਸੀ ਲੰਬੜਦਾਰਾ ਮੈਂ ਜਿੱਥੇ ਹਿੰਦੂ ਜਿਤਾ ਤੋਂ ਇਹਨੂੰ ਮਾਜਰਾ ਮੈਂ ਬਾਤ ਕਰੋ ਸਰਦਾਰ ਖਾਂ ਇੱਥੇ ਚਿਰਾਗ ਘਬਾਰ ਨੂੰ ਜਾ ਘੱਲਿਆ ਇਹ ਖੋਤੇ ਲੈ ਕੇ ਟੁਰ ਗਿਆ ਉਹ ਮੰਡੀ ਮੰਡਾਈ ਲੱਥ ਗਿਆ ਆਪਣੇ ਸਾਨੂੰ ਇੱਥੇ ਆ ਲਾ ਬੜੇ ਖਜੜ ਲੂੰ ਖੜੇ ਹੋ ਜਾਂਦੇ ਨੇ ਵੇਖ ਮਾਵਾਂ ਬੱਚੇ ਕੁਛ ਨੂੰ ਸੱਟ ਕੇ ਛੱਪੜਾਂ ਸੱਟੇ ਨੇ ਮੈਂ ਕਾਫਰ ਨਾ ਮਾਰਨਾ ਯਾਨੀ ਉਹ ਵਕਤ ਸੀ ਤੋਬਾ ਸਫਰ ਤੋਬਾ ਬਾਬਾ ਜੀ ਉੱਥੋਂ ਫਿਰ ਆਉਣ ਤੱਕ ਤੁਹਾਨੂੰ ਪਾਕਿਸਤਾਨ ਜਦੋਂ ਤੁਸੀਂ ਆਏ ਜੇ ਜੀ ਜੀ ਕਿੰਨਾ ਕੁ ਟਾਈਮ ਲੱਗਾ ਸੀ ਆਪਣੇ ਪਿੰਡੋਂ ਪਾਕਿਸਤਾਨ ਜਦੋਂ ਤੁਸੀਂ ਆਪਣੇ ਪਿੰਡੋਂ ਉੱਠੇ ਜੇ ਆਹੋ ਕੰਪ ਜਾ ਗਏ ਹਾਂਜੀ 6-7 ਦਿਨ 8 ਦਿਨ ਕੰਪ ਜਾ ਗਏ ਕੰਪ 'ਚ ਰਹਿ 3 ਮਹੀਨੇ ਉੱਥੋਂ ਫਿਰ ਰੇਲਾਂ ਗੱਡੀਆਂ ਲੱਗ ਗਈਆਂ ਫਿਰ ਟੁਰਨਾ ਸੀ ਕਿਤੇ ਜੀ ਫਿਰ ਜਿੱਥੇ ਇਹਨਾਂ ਨੂੰ ਆਰਡਰ ਸੀ ਉੱਥੋਂ ਜਾ ਕੇ ਲਾਹ ਛੱਡਿਆ ਗੱਡੀ ਬਾਬਾ ਜਦੋਂ ਦੁੱਖ ਤਕਲੀਫ ਵੇਖਦੇ ਸੀ ਅਤੇ ਪਿੱਛਾ ਯਾਦ ਨਹੀਂ ਸੀ ਆਉਂਦਾ ਪਿੰਡ ਦੱਸੋ ਜੀ ਕਿਹੜੀ ਸ਼ਾਇਦ ਨਹੀਂ ਯਾਦ ਆਉਂਦੀ ਹੈ ਗੱਲ ਕਰਨਾ ਯਾਦ ਆਉਂਦੀ ਹਰ ਸ਼ਾਇਦ ਖਾਂਗੇ ਭਾਈ ਜ਼ਮੀਨਾਂ ਹੈਗਾ ਖੂਹ ਮਕਾਨ ਹਰ ਸ਼ਾਇਦ ਖਾਂਗੇ 24 ਘੰਟੇ ਫਿਰ ਇੱਥੇ ਆ ਗਏ ਹਾਂਜੀ ਫਿਰ ਇੱਧਰ ਕਿੰਨੀ ਜ਼ਮੀਨ ਪਈ ਇਹ ਤਾਂ ਤੁਹਾਨੂੰ ਦੱਸਿਆ ਨਹੀਂ ਵੀ ਆਰਜੀ ਤੌਰ ਫੀ ਕਿੱਲਾ ਬੰਦੇ ਨੂੰ ਮਿਲਦਾ ਸੀ ਮਾਲਕ ਵੀ ਮਾਲਕੀ ਦਾ ਜੀ ਕੋਈ ਪਛਾਣ ਨਹੀਂ ਸੀ 5-7 ਸਾਲ ਲੋਕਾਂ ਉਹ ਹੀ ਖਾਧੀ ਫਿਰ ਜਿਹਨੇ ਮਗਰੋਂ ਕਲੇਮ ਆਏ ਨੇ ਪੂਣ ਛਾਣ ਹੋਈ ਹੈ ਫਿਰ ਜਿਹਨਾਂ ਦੀ ਹਿੱਸੀ ਇੰਡੀਆ 'ਚ ਉਹਨਾਂ ਨੂੰ ਮਿਲੀ ਹੈ ਬਾਬਾ ਪਿਛਲੀਆਂ ਜ਼ਮੀਨਾਂ ਚੰਗੀਆਂ ਸੀ ਕਿ ਇਹ ਜ਼ਮੀਨਾਂ ਚੰਗੀਆਂ ਨੇ ਜੇ ਤਾਂ ਵੇਖੀ ਪਾਣੀ ਵੱਲੋਂ ਜੀ ਫਿਰ ਤਾਂ ਇਹ ਚੰਗੀ ਹੈ ਕਿਉਂ ਉੱਥੇ ਖੂਹਾਂ ਦੀ ਵਾਈ ਸੀ ਨਹਿਰ ਕੋਈ ਨਹੀਂ ਸੀ ਅਤੇ ਉਂਝੋ ਜ਼ਮੀਨ ਇਹਨਾਂ ਨੂੰ ਰੋਈ ਸੀ ਕੋਈ ਮਾਰੀ ਕੋਈ ਕਦਰ ਕੋਈ ਕੁਛ ਨਹੀਂ ਬਾਬਾ ਜੀ ਕਦੀ ਇਕੱਲੇ ਬੈਠਿਆਂ ਲੰਮੇ ਪਿਆ ਪਿਛਲਾ ਵਕਤ ਯਾਦ ਆ ਜਾਂਦਾ ਹਰ ਮੈਂ ਨਾ ਹਰ ਵਕਤ ਲੰਮੇ ਪਿਆ ਤੋਂ ਬਗੈਰ ਹੁਣ ਮੈਨੂੰ ਯਾਦ ਹੁਣ ਦੇ ਸਾਹਿਬ ਉੱਦਾਂ ਹੀ ਅੱਖਾਂ ਮੂਹਰੇ ਅਤੇ ਜਾਣ ਨੂੰ ਜੀ ਕਰਦਾ ਉਸ ਹਾਂ ਬੜਾ ਕਰਦਾ ਬੜਾ ਕਰਦਾ ਅੱਛਾ ਜਾਣ ਨੂੰ ਵੀ ਜੀ ਕਰਦਾ ਅਤੇ ਬਾਬਾ ਜੀ ਦੁੱਖ ਤਕਲੀਫ ਵੀ ਵੇਖੇ ਬਸ ਫਿਰ ਆਪਣਾ ਇਲਾਕਾ ਆਪਣਾ ਹੀ ਹੁੰਦਾ ਜੋ ਵੀ ਹੁੰਦਾ ਹੁਣ ਜਿਹੜੇ ਜੰਮੂ ਕਸ਼ਮੀਰ 'ਚ ਗਈ ਬੈਠੇ ਪਾਣੀ ਖੋਤੀਆਂ 'ਤੇ ਲਿਆਉਂਦੇ ਨੇ ਪਏ ਉਹਨਾਂ ਵਾਸਤੇ ਉਹ ਹੀ ਕਸ਼ਮੀਰ ਅਤੇ ਅਸੀਂ ਇੰਨੇ ਕਿਵੇਂ ਲੋਕ ਵਕਤ ਪੂਰਾ ਕਰਦੇ ਨੇ ਜੀ ਜੀ ਬਸ ਹਾਂਜੀ ਵੀਰੋ ਜਿਸ ਤਰ੍ਹਾਂ ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਕਿ ਬਜ਼ੁਰਗ ਆਪਣੇ ਪਿੰਡ ਨੂੰ ਅੱਜ ਵੀ ਯਾਦ ਕਰਦੇ ਨੇ ਅਤੇ ਬਜ਼ੁਰਗ ਆਪਣਾ ਪਿੰਡ ਵੇਖਣਾ ਚਾਹੁੰਦੇ ਨੇ ਜਿਹੜੇ ਵੀਰ ਸਾਨੂੰ ਵੇਖ ਰਹੇ ਨੇ ਚੜ੍ਹਦੇ ਪੰਜਾਬ ਦੇ ਵਿੱਚ ਬਜ਼ੁਰਗ ਰਹਿੰਦੇ ਸਨ ਕੌਲੀ ਪਿੰਡ ਅਤੇ ਕੌਲੀ ਰੇਲਵੇ ਸਟੇਸ਼ਨ ਸੀ ਬਾਰਡਰ ਲਾਂਦੇ ਨੇ ਅਗਰ
ਉਹ ਸਾਨੂੰ ਵੇਖ ਰਹੇ ਨੇ, ਉਸ ਪਿੰਡ ਦੇ ਵੇਖ ਰਹੇ ਨੇ ਜਾਂ ਆਸੇ ਪਾਸੇ ਪਿੰਡਾਂ ਦੇ ਵੇਖ ਰਹੇ ਨੇ, ਉਹ ਸਾਡੇ ਨਾਲ ਜ਼ਰੂਰ ਰਾਬਤਾ ਕਰੋ ਅਤੇ ਬਜ਼ੁਰਗਾਂ ਨੂੰ ਉਹਨਾਂ ਦਾ ਪਿੰਡ ਵਿਖਾਈਏ। ਫਿਰ ਕਿਸੇ ਵੀਡੀਓ ਦੇ ਨਾਲ ਮਿਲਦੇ ਹਾਂ, ਅੱਜ ਲਈ ਸਾਨੂੰ ਇਜਾਜ਼ਤ ਦਿਵੋ।